ਇਸ ਟਾਵਰ ਵਿੱਚ ਇਹ ਦੱਸਿਆ ਗਿਆ ਵੀ ਬਾਰਸੀਲੋਨਾ ਦੇ ਵਿੱਚ ਕਿੰਨੇ ਤਰ੍ਹਾਂ ਦੇ ਸਪੀਸੀਸ ਆ। Un gruppo super raro. ਹਾਂਜੀ, ਇਸ ਟਾਵਰ ਵਿੱਚ ਇਹ ਦੱਸਿਆ ਗਿਆ ਵੀ ਬਾਰਸੀਲੋਨਾ ਦੇ ਵਿੱਚ ਕਿੰਨੇ ਤਰ੍ਹਾਂ ਦੇ ਸਪੀਸੀਸ ਆ, ਮਤਲਬ ਕਿੰਨੇ ਤਰ੍ਹਾਂ ਦੇ ਪ੍ਰਜਾਤੀਆਂ ਰਹਿੰਦੀਆਂ ਨੇ, ਪਲਾਂਟਸ ਤੋਂ ਲੈ ਕੇ ਐਨੀਮਲਸ ਤੱਕ, ਕੀੜੇ ਮਕੌੜਿਆਂ ਤੱਕ। ਸੋ ਆਲਮੋਸਟ 2 ਲੱਖ ਦੇ ਕਰੀਬ ਇਹਨਾਂ ਦੱਸਿਆ ਹੋਇਆ ਉੱਥੇ। ਓਵਰਆਲ ਸਾਰੀ ਇਨਫੋਰਮੇਸ਼ਨ ਦਿੰਦੇ ਪਏ ਆ, ਕਿੰਨੇ ਰੰਬਲਸ ਆ, ਕਿੰਨਾ ਮਤਲਬ ਟ੍ਰੈਫਿਕ ਹੁੰਦਾ, ਕਿੰਨੀ ਵੌਇਸ ਹੁੰਦੀ ਆ। ਮਤਲਬ ਉੱਪਰ ਆਉਂਦਾ ਪਿਆ, ਉਹ ਕਰ ਸਕਦੇ ਜੀ। ਸਾਊਂਡ ਪ੍ਰੋਡਿਊਸ ਬਾਈ ਨੌਨ ਹਿਊਮਨ ਆਰਗੇਨਾਈਜੇਸ਼ਨ।